ਤੁਸੀਂ ਦੋ ਭਰਾ ਹੋ? ਨਹੀਂ ਨਹੀਂ, ਇਹ ਪਤਾ ਨੀ ਕੌਣ ਆ। ਆਪਣਾ ਭਾਈ ਜੀ, ਤਾਰਫ ਕਰਾਓ, ਕੌਣ ਆ ਤੁਸੀਂ ਬੜਕਾ ਮਾਰਨ ਡਿਆ? ਆ ਬੜਕ ਮਾਰਦਾ ਸ਼ਰਾਬ ਦਾ ਸੂਲ ਏ। ਫਾਂਸੀ ਹੋਈ, ਬਚ ਗਿਆ। ਰਸਾ ਉੱਚਾ ਸੀ ਭਾਈ ਜੀ, ਥੱਲੇ ਥੱਲੇ ਬਰੀ ਹੋ ਕੇ ਨਿਕਲ ਗਿਆ। ਓਏ ਤੂੰ ਟੋਨੇ, ਤੇ ਤੇਰੀ ਤਬੀਅਤ ਨੀ ਠੀਕ ਆ, ਤੂੰ ਘਰ ਚੱਲ ਮੇਰਾ ਪੁੱਤਰ। ਆਪਣੇ ਵਿਆਹ ਦੇ ਕੁੜੀਆਂ ਦੁੱਧ ਪਿਆਉਣ ਆਈਆਂ ਤੇ ਲੜ ਪਿਆ, ਕਹਿੰਦਾ ਉੱਤੇ ਨਿੱਪਲ ਲਾ ਕੇ ਲਿਆਓ। ਆਪਣੇ ਲਈ ਸੀ। ਸੁਣਨ, ਤੂੰ ਮੁਜਰਾ ਆਇਆ ਤੇ ਮੈਨੂੰ ਕਿਉਂ ਟਿਚਕਰਾ ਕਰਨ ਡਿਆ? ਕੇਲਾ ਛਿਲ ਕੇ ਤੇ ਵਿੱਚ ਸੌਂ ਗਿਆ। ਬਾਹਰ ਨਿਕਲੋ ਦੁਸ਼ਮਣ, ਇਹਨੇ ਵੀ ਵਿਹੜੇ ਦੇ ਵਿੱਚ ਚਾਰ ਪੰਜ ਕੁੱਕੜ ਛੱਡੇ ਨੇ। ਬਾਥਰੂਮ ਚ ਬਹਿ ਕੇ ਲੋਟੇ ਨਾਲ ਦੁੱਖ ਸੁੱਖ ਫੋਲਦਾ, ਨਾ ਤੂੰ ਵੱਡਾ ਹੋਇਆ ਨਾ ਮੈਂ ਹੀ ਹੋਇਆ। ਲੋਟਾ ਹੀ ਆ ਤੁਹਾਡਾ ਜਵਾਈ ਭਾਈ, ਇਹ ਏਡੀਆਂ ਗੂੜੀਆਂ ਪਾ ਕੇ ਬਹਿ ਗਏ ਆ। ਹੈ ਜਦੋਂ ਪੈਦਾ ਹੋਇਆ ਨਾਈ ਮੁਸਲਮਾਨ ਕਰਨ ਆਇਆ, ਇਹਦੀ ਧੌਣ ਲਾਉਣ ਲੱਗਾ ਸੀ। ਕੀ ਹੈ ਇਹ? ਰੋਇਆ ਤੇ ਉਹਨੂੰ ਪਤਾ ਲੱਗਾ ਵੀ ਮੂੰਹ ਇੱਧਰ ਆ। ਇਹ ਵੀ ਇਹਦੇ ਆਪਾਂ ਨੂੰ ਕਹਿੰਦਾ, ਚਾਚਾ ਜੀ ਮੁੰਡੇ ਦਾ ਮੂੰਹ ਕਿੱਧਰ ਹੈ? ਕਹਿੰਦਾ ਪੁੱਤਰ ਮੈਂ ਵੀ ਨੀ ਵੇਖਿਆ, ਤੂੰ ਦੋਵਾਂ ਸਾਈਡਾਂ ਤੋਂ ਥੋੜਾ ਥੋੜਾ ਲਾ ਦੇ। ਆਪਣਾ ਕਿਉਂ ਨੀ ਵਿਆਹ ਹੋਣ ਦਿੰਦਾ? ਪੈਸੇ ਲੁੱਟਣ ਵਾਲੇ ਆਉਂਦੇ ਨੇ, ਸ਼ਰਾਬ ਪੀ ਕੇ ਕੁੱਕੜੀਆਂ ਦੇ ਖੁੱਡੇ ਚ ਵੜ ਗਿਆ, ਕਹਿੰਦਾ ਅੱਜ ਇਸ ਤਾਈਂ ਲੁੱਟਾਂਗੇ। ਇੱਜ਼ਤ ਸਾਰੇ ਆਂਡੇ ਜ਼ਖਮੀ ਹੋ ਗਏ। ਇੱਜ਼ਤ ਕੁੱਕੜੀਆਂ ਦੀ ਲੁੱਟਣ ਗਿਆ ਤੁਸੀਂ? ਪਰਚਾ ਇਹਦਾ ਵਿਆਹ ਹੋਇਆ ਆਪਣੀ ਬੁੱਢੀ ਦੀ ਬੁੱਢੀ ਕਹਿੰਦੀ। ਮੈਨੂੰ ਕਿਉਂ ਦੱਸਣ ਡਿਆ ਮੈਂ ਕੀ ਇੱਥੇ ਵਕੀਲ ਬਣੇ ਆ? ਨਹੀਂ, ਤੇਰੇ ਵਾਰੀ ਉਹਨੂੰ ਦੱਸਣਾ ਨਾ ਤੇ ਉਹਦੀ ਵਾਰੀ ਤੈਨੂੰ ਹੀ ਦੱਸਣਾ। ਤੇ ਮੇਰੀ ਕਿਉਂ ਨੀ ਸੁਣਨ ਡਿਆ? ਸਗਾ ਪਿਓ ਮਰ ਜੇ, ਜਨਾਜ਼ੇ ਨੂੰ ਮੋਢਾ ਨਹੀਂ ਦੇ ਸਕਦਾ। ਕਿਉਂ? ਨਾ ਇਹੋ ਜੇ ਤਿੰਨ ਹੋਰੋਂ ਨਾ ਆਪਾ ਕੇ ਜਾ ਦਿੱਤਾ ਦਿੱਤਾ ਮੈਂ ਜਨਾਜ਼ੇ ਨੂੰ ਮੋਢਾ। ਅੱਛਾ, ਮੁਰਦਾ ਉੱਠ ਕੇ ਬਹਿ ਗਿਆ, ਕਹਿੰਦਾ ਮੰਜੇ ਦਾ ਪਾਵਾ ਟੁੱਟ ਗਿਆ। ਹਮਾਮ ਤੇ ਨਹਾਉਣ ਜਾਵੇ ਤੇ ਮੋਰੀ ਅੱਗੇ ਕੱਪੜਾ ਰੱਖ ਦੇ, ਉਹ ਕਦ ਲਈ? ਪਹਿਲੇ ਵੀ ਦੋ ਵਾਰੀ ਰੁੜ ਗਿਆ ਸੀ ਨਾ।
ਇਹ ਆਪ ਹਮਾਮਤ ਨਾਨਕੇ ਹੈ, ਇਹ ਆਪ ਹਮਾਮਤ ਨਾਨਕੇ ਹੈ, ਉਧਰੋਂ ਵਿੱਚ ਰੁਕ ਜਾ ਜਾਵੇ ਇੰਜ ਕਰਕੇ ਇਧਰ ਅਗਲੇ ਹਮਾਮ ਚ ਚੱਲ ਗਏ। ਇਹ ਆਪ ਹਮਾਮਤ ਨਾਨਕੇ ਐ ਇੰਜ ਕਰਕੇ ਨਾ ਇੰਜ ਰੁੜਦਾ ਜਾਵੇ। ਉਹ ਤਾਂ ਸ਼ਰਮਿੰਦਾ ਨਹੀਂ ਹੋਇਆ ਘਰਦਿਆਂ ਨੂੰ ਕਹਿੰਦਾ ਕੈਸਾ ਮੈਂ ਇਹ ਮਸਲਾ ਤੈਨੂੰ ਏ ਹੈ ਕੀ ਆ ਮੁਜਲੇ ਸੁਣਨ ਨਹੀਂ ਆ ਅਸੀਂ ਤੇ ਆਪ ਬੜੇ ਵੱਡੇ ਤਮਾਸ਼ਬੀਨ ਹੋਏ ਸਾ ਆ ਜਾ ਵੱਡੇ ਨਾ ਕਹਿ ਤੂੰ ਕਿ ਅਸੀਂ ਬੜੇ ਤਮਾਸ਼ਬੀਨ ਹੋਏ ਆ ਵੱਡਾ ਕਹਿ ਕੇ ਝੂਠਾ ਨਾ ਪੈ ਐਵੇਂ ਸਾਨੂੰ ਬੇਵਕੂਫ ਨਾ ਬਣਾ ਤੂੰ ਇੱਕ ਵਾਰੀ ਗਿਆ ਮੁਜਰਾ ਸੁਣਨ ਕੋਠੇ ਹਮਾਮ ਚ ਨਹਾਉਣ ਨਿਕਲੇ ਵੜਿਆ ਤੇ ਰੋਂਦਾ ਬਾਹਰ ਆ ਮੈਂ ਕਿਹਾ ਕੀ ਹੋਇਆ ਕਹਿੰਦਾ ਟੂਟੀ ਉੱਚੀ ਸੀ ਪਾਣੀ ਜ਼ੋਰ ਨਾ ਵੱਜਾ ਮਾਮਾ ਅੱਗੋ ਅੱਗੋ ਮੈਨੂੰ ਵੀ ਹੂਹਾ ਕਰਦੇ ਕਹਿੰਦੀ ਗੂੜੀ ਪਾਈ ਤੁਹਾਡਾ ਜਵਾਈ ਪਾਈ ਆ ਉਹ ਗੁੱਸੇ ਨਾਲ ਤੂੰ ਜਦੋਂ ਵਹਿੰਦਾ ਨਾ ਉਹਦੇ ਸੱਚੀ ਮੁੱਚੀ ਡੱਡੂ ਲੱਗਦਾ ਹਾਂ ਕੀ ਮਸਲਾ ਬਈ ਜਦੋਂ ਪੈਦਾ ਹੋਇਆ ਦਾਈ ਨੇ ਪੈਸੇ ਨਹੀਂ ਲਏ ਕਹਿੰਦੀ ਭੈਣਾ ਇਹਦਾ ਕੀ ਲਵਾਂ ਇਹ ਜਦੋਂ ਪੈਦਾ ਹੋਇਆ ਤੇ ਮੱਲੇ ਦੇ ਵਿੱਚ ਧੁੰਮਾਂ ਪੈ ਗਈਆਂ ਜਦੋਂ ਪੈਦਾ ਹੋਇਆ ਇਹ ਮੱਲੇ ਚ ਪੈਦਾ ਹੋਇਆ ਬਾਬਾ ਮੇਰੀਆਂ ਧੁੰਮਾਂ ਕਿੱਧਰ ਗਈਆਂ ਨਹੀਂ ਜਦੋਂ ਮੈਂ ਜਦੋਂ ਪੂਰੀ ਸੁਣਨਾ ਵਾ ਮੇਰੀ ਕਿਹੜੀ ਪੂਰੀ ਸੁਣਨ ਡਿਆ ਮੈਂ ਸ਼ਰਾਬ ਪੀਤੀ ਹੈ ਨਾ ਤੇ ਮੇਰੇ ਹੱਥ ਪੀਤੀ ਆ ਮੈਨੂੰ ਨਹੀਂ ਪਤਾ ਲੱਗਦਾ ਵੀ ਅਗਲੇ ਤੇ ਜਦੋਂ ਉਹ ਬੋਲੇਗਾ ਤੇ ਮੈਂ ਨਸ਼ੇ 'ਚ ਹੋ ਜਾਵਾਂਗਾ ਮੈਨੂੰ ਪਤਾ ਨਹੀਂ ਲੱਗਦਾ ਵੀ ਅਗਲੇ 'ਚ ਵੀ ਸੁਣਨੀ ਨਸ਼ੇ 'ਚ ਨਸ਼ੇ 'ਚ ਹੈਗਾ ਨਾ ਪੈਸੇ ਫੜ ਯਾਰ ਕੀੜੇ ਨੂੰ ਪਰੇ ਕਰਦੇ ਪੈਰ ਥੱਲੇ ਨਾ ਅਜੇ ਹਾਂ ਵੇਖੇ ਵੀ ਮੁਜਰਾ ਸੁਣਨ ਆਇਆ ਉਹਨੇ ਵੀ ਪੀਤੀ ਜਦੋਂ ਪੈਦਾ ਹੋਇਆ ਖੁਸਰੇ ਵਧਾਈ ਲੈਣ ਆਏ ਇੰਨਾ ਕੁ ਬੱਚਾ ਵੇਖ ਕੇ ਕਹਿੰਦੇ ਬੀਬੀ ਪੂਰਾ ਜੰਮ ਲਓ ਅਸੀਂ ਬੈਠੇ ਇਹ ਵੀ ਮੱਲੇ ਦੇ ਵਿੱਚ ਨਾ ਖੁਸਰਾ ਬਣ ਕੇ ਤਾਂ ਵਧਾਈਆਂ ਮੰਗਦਾ ਸੀ ਅੰਗੂਰਾਂ ਨੂੰ ਵੇਖ ਕੇ ਕਹਿੰਦਾ ਕਿੰਨੂ ਕਿਵੇਂ ਲਾਏ ਉਹ ਕਹਿੰਦਾ ਭਾਜੀ ਅੰਗੂਰ ਕਹਿੰਦਾ ਜੀ ਮੈਂ ਨੇੜਿਓਂ ਵੇਖਣ ਡਿਆ ਇਹੋ ਜਿਹਾ ਬੰਦਾ ਰਾਤ ਨੂੰ ਗਲੀ 'ਚ ਟੁਰਿਆ ਜਾਂਦਾ ਹੋਵੇ ਨਾ ਤੇ ਇਹੋ ਜਿਹੇ ਬੰਦੇ ਦੇ ਮੱਥੇ 'ਚ ਕੁੱਤਾ ਵੱਜਦਾ ਮਿੱਠਾ ਇਹ ਕੁੱਤੇ ਦੀਆਂ ਅੱਖਾਂ ਵੀ ਉਡਾ ਕੇ ਵੀ ਉਡਾਈ ਆ ਕੁੱਤੇ ਦੀ ਕੁੱਤੇ ਨੂੰ ਪਤਾ ਲੱਗਦਾ ਨਾ ਇਹਨੂੰ ਪਤਾ ਲੱਗਦਾ ਕੁੱਤੇ ਦੀਆਂ ਅੱਖਾਂ ਇਧਰੋਂ ਕੁੱਤਾ ਨਿਕਲਿਆ ਇਧਰੋਂ ਇਹ ਨਿਕਲਿਆ ਕੁੱਤੇ ਦੀਆਂ ਇਧਰੋਂ ਮੱਥਾ ਵੱਜਿਆ ਇਧਰੋਂ ਮੱਥੇ ਵੱਜੇ ਕੁੱਤੇ ਦੀਆਂ ਅੱਖਾਂ ਤੇ ਵੱਜੇ ਪਰੇਸ਼ਾਨ ਵੀ ਮੈਂ ਵਿੱਚ ਵੱਜਾਂ ਕਿ ਇਹ ਵੱਜਾ ਕੁੱਤੇ ਦੀਆਂ ਕੁੱਤਾ ਹਨੇਰੇ ਚੋਂ ਨਿਕਲਿਆ ਨਾ ਇੰਜ ਕਰਕੇ ਟਾਇਰ ਦੇ ਥੱਲੇ ਤੇ ਇਹ ਵੀ ਹਨੇਰੇ ਚੋਂ ਨਿਕਲਿਆ ਹਾਂ ਤੇ ਦੋਵੇਂ ਬਰਾਬਰ ਸੀ ਇੱਕ ਦੂਜੇ ਤੇ ਚਾਰ ਕੁੱਤੇ ਉਹ ਚਾਰ ਲੱਤਾਂ ਦੇ ਦੋ ਲੱਤਾਂ ਦੇ ਮੱਥਾ ਬਰਾਬਰ ਦੋਵਾਂ ਦਾ ਤੇ ਇਹ ਇੰਜ ਕਰਕੇ ਦੋਵਾਂ ਦੀ ਟੱਕਰ ਹੋਈ ਇਹਨੇ ਪੰਜ ਛੇ ਘਰ ਤੇ ਕੁੱਤਾ ਇੰਜ ਨਾ ਨਾ ਹੁੰਦਾ ਜੇ ਇਹ ਇੰਜ ਹੋ ਜਾਣਾ ਇਹ ਵੀ ਕੁੱਤੇ ਨਾ ਕੁੱਤੇ ਦੇ ਵਿੱਚ ਵੱਜਾ ਤੇ ਕੁੱਤੇ ਨੇ ਇੰਜ ਕਰਕੇ ਨਾ ਦੋਵੇਂ ਵੱਡਾ ਥੋੜੀ ਜਿਹੀ ਮੈਂ ਵੀ ਪੀ ਲਵਾਂ ਆਪਣਾ ਵਿਆਹ ਨੂੰ ਨੋਟਾਂ ਦਾ 100 ਵਾਲਾ ਹਾਰ ਪਾਇਆ ਤੇ ਵਿੱਚੋਂ ਲੰਘ ਗਿਆ ਇਹਦਾ ਵੀ ਵਿਆਹ ਹੋਇਆ ਬੜੇ ਰੁਪਈਏ ਸੁੱਟੇ ਇਹਨਾਂ ਨੇ ਮੈਂ ਵੀ ਝੂਠ ਬੋਲਣ ਡਿਆ ਅੱਛਾ ਜੀ ਤੇ ਮੇਰੀਆਂ ਟੋਟਲ ਝੂਠ ਨੇ
ਇਹਦਾ ਵਿਆਹ ਹੋਇਆ, ਵਾਜੇ ਵਾਲੇ ਨੂੰ ਕਹਿੰਦਾ ਮੇਰੇ ਵੱਲ ਮੂੰਹ ਕਰਕੇ ਵਜਾਓ, ਉਹਨਾਂ ਨੇ ਇੰਜ ਮੂੰਹ ਥੱਲੇ ਕੀਤਾ ਸਾਰਾ ਘੱਟਾ ਵਾਜੇ ਨਾਲ ਉੱਡ ਗਏ ਇਹਦੇ ਉੱਤੇ।